فقیر درویش گویے مرحوم استاد لال چند جی یملا جٹ کی یاد دے وچ اپاں اج میلی بن کے تسی سارے آئے ہو مل بیٹھے ہاں اس میلے دیاں ایک دوجے نو دئیے شبھ اچھاواں تسی بھی ایک ایک دیوا بالو میں بھی ایک جگاواں اس میلے دیاں ایک دوجے نو دئیے شبھ اچھاواں تسی بھی ایک ایک دیوا بالو میں بھی ایک جگاواں پت سہاگ تے بال کنجکاں سکھی وسن ہر ویڑے رزق ملے ہر جی نو شالا کریے ایہو دعاواں دل ہووے جے مندر ورگا تہاڈا اپنا شاعر ہرجندر کانگ کی لکھدا ہے کہ دل ہووے جے مندر ورگا جوت جگہ وچ اس دی فرق نہیں پھر اللہ رام جا واہے گرو تے آواں فرق نہیں پھر اللہ رام جا واہے گرو تے آواں دوستو اس میلے دی تہانوں بہت بہت مبارک استاد لال چند جی یملا جٹ دے شاگرد رجندر براڑ جی والوں یہ میلہ شروع کیتا گیا تے اج پر جوون تے پہنچے ہے استاد جی دے سب تو چھوٹی عمر دے شاگرد تے ساڈا بہت ہی نکا وی لیکن اقل پکھوں کتے وڈا کلاکاراں تے انہاں دیاں جیونیاں لکھن والا کدے کدے بابا بڑیاں کھڑیاں کھڑیاں بول جاندا ہے اخباراں دے پنیاں تے چھپن والا ساڈا وی جڑا کدے کسے کلی والے فقیر دی بات پاؤندا ہے کدے بگیا سریلے گائکاں نوں لوک گیت ورگا دسدا ہے کدے کدے او کسے اردلی دی گل وی کر جاندا ہے میری مراد ہے ایک واری جی آیا کو زوردار تاڑیاں دے نال نندر کگیان وی نوں نندر نگی جی آیا نگا سواگت کر دیاں تیرا بڑا من خوش ہویا جتے اس گلوں من خوش سی کہ یملا جی دی یاد دے وچ میلہ لگ رہا ہے او تے تھوڑی جنی اداسی سی کچھ دنوں تو کہ نندر اور انو امریکن امبیسی نے ویزا کیوں نہیں دیتا انڈیا دے وچ لیکن کچھ ایسا ہو گیا پچھلے دنوں دے وچ کہ اصلی نو نکلی تے نکلی نو اصلی سمجھا جان لگیا گوریاں دا کوئی دوش نہیں دوش تے ساڈا اپنا ہے نا پر وارے وارے جائیے کہ کچھ شخصیت نے جویں گل صاحب نے گل انشورنس والے انہاں دی مدد دے صدقہ تے میرے ویر راجندر براڑ دی محنت دے صدقہ میرا ویر اج اپنے وچکار پہنچا ایک واری پھر اس نوں جی آیا آکھو نکی جی آیا نگا سواگت کردے ہوئے اج اس کر کے کچھ گلاں رپیٹ نہیں کروں گے کہ اج اپاں یملا جی دے بارے گلاں باتاں تے نندر تو سننیاں نے کیونکہ انہاں اس تو نیڑے انہاں دے ہور کوئی نہیں رہیا آشا شرما تے جو گلاں کردی رہی ہے اس دی کتاب جو امر آواز دے وچوں پڑھ کے کردی رہی ہے تم بھی دے وارس دے وچوں پڑھ کے کردی رہی ہے تے اج جدوں انہاں ستراں دا لیکھک اپنے وچکار ہے خود انہاں دیاں باتاں پاؤ گا انہاں دیاں یاداں نوں تازہ کرو گا بہتا ٹائم نہیں تہاڈا لینا دو ک لائناں میں نندر کو گیان وی انہاں دی کتاب دے وچوں ہی چوری کر کے نہیں کہوں گی لیکن بڑے فخر دے نال پڑھن جا رہی ہاں شردانجلی دے طور تے چرن جج جی چرن سنگھ جی جج نگی جی آیا گدری بابیاں دی یاد دے وچ میلہ لاؤندے نے میرے ویر گرم صاحب بیٹھے نے وہ بھی گدری بابیاں دی یاد دے وچ میلہ لاؤندے نے پاجی تنجیت جی گا کے ہٹے نے ایم ایل اے صاحب تاڑیوال صاحب نگی جی آیا تہاڈا نگا سواگت کردے ہاں بنسی لال جی سٹیج تے تشریف فرما نے یملا نام اتہاس وچ رہو اچا ایدی امر آواز سدا گونج دی رہو یملا نام اتہاس وچ رہو اچا ایدی امر آواز سدا گونج دی رہو بنیا تم بھی دا یملا جنم داتا تم بھی یاد وچ ہنجو پونج دی رہو مٹھے سانجے گیتاں دی ماں بولی ساڈے مناں دی میڑ نو ہونج دی رہو ہری نہیں کلبوت پمے رہا ایتھے ہری نہیں کلبوت پمے رہا ایتھے اے پریاد منا تے چوم دی رو اے پریاد منا تے چوم دی رو آج ایک ولکھن خوشی دا عالم ہے اس خوشی نو شبداں وچ بیان نہیں کیتا جا سکدا تم بھی دے بادشاہ پیراں دے پیر درویش گوئیے استاد صاحب شری لال چند یملا جاکی دی یاد وچ انہاں دی پوتر یاد وچ اپاں سارے اکتر ہوئے ہاں
ਦਰਵੇਸ਼ ਗਵਾਈਏ ਉਹ ਸੱਚਮੁੱਚ ਦਰਵੇਸ਼ ਸੀ ਪਰ ਉਸਨੇ ਆਪਣੇ ਆਪ ਨੂੰ ਕਦੇ ਕਿਹਾ ਨਹੀਂ ਸੀ ਕਿ ਮੈਂ ਦਰਵੇਸ਼ ਹਾਂ ਜਿਵੇਂ ਕੁਝ ਲੋਕ ਆਪਣੇ ਆਪ ਨੂੰ ਦਰਵੇਸ਼ ਦੱਸਦੇ ਆ ਉਹਨੇ ਨਹੀਂ ਕਿਹਾ ਸੀ ਮੈਂ ਦਰਵੇਸ਼ ਹਾਂ ਮੈਂ ਆਪਣੀ ਯਾਦ ਦੇ ਕੋਨੇ ਵਿੱਚ ਝਾਤੀ ਮਾਰਦਾ 12 ਸਾਲ ਦੀ ਉਮਰ ਸੀ ਮੈਂ ਨਾਨਕਿਆਂ ਦੇ ਪਿੰਡ ਟੈਲੀਵਿਜ਼ਨ 'ਤੇ ਗੀਤ ਸੁਣਿਆ ਜਗਤੇ ਨੂੰ ਛੱਡ ਕੇ ਤੂੰ ਭਗਤੇ ਨੂੰ ਕਰ ਲੈ ਜਿੰਨ ਤੇਰਾ ਹੋਣਾ ਇਹ ਸਹਾਈ ਨਹੀਂ ਜਿੰਦੀਏ ਤਾਂ ਮਨ 'ਤੇ ਇੱਕ ਅਸਰ ਕਰ ਗਈ ਆਵਾਜ਼ ਜਾਦੂ ਕਰ ਗਈ ਉਸ ਆਵਾਜ਼ ਦਾ ਕੀ ਲਿਆ ਮੈਂ ਖੱਤਰੀਆਂ ਦਾ ਮੁੰਡਾ ਖੱਤਰੀਆਂ ਦੇ ਘਰੇ ਗੀਤ ਸੰਗੀਤ ਨਾਂ ਦੀ ਕੋਈ ਸ਼ੈ ਨਹੀਂ ਸਿਵਾਏ ਹੱਟੀ ਦੇ ਤੱਕੜੀਆਂ ਅਤੇ ਵੱਟਿਆਂ ਤੋਂ ਬਾਪੂ ਦੀ ਦੁਕਾਨ 'ਤੇ ਬੈਠਾ ਅਖਬਾਰ ਫੋਲਦਾ ਉਸ ਫਕੀਰ ਦੀ ਫੋਟੋ ਟੈਲੀਵਿਜ਼ਨ ਵਾਲੇ ਫਕੀਰ ਦੀ ਫੋਟੋ ਮੂਹਰੇ ਹੈ ਲਿਖਿਆ ਆਉਂਦੇ ਕੁਝ ਦਿਨਾਂ ਵਿੱਚ 28 ਜੂਨ ਉਹਨਾਂ ਦੀ ਯਾਦ ਉੱਥੇ ਇੱਕ ਮੇਲਾ ਲੱਗਦਾ ਇਸ ਫਕੀਰ ਦੇ ਡੇਰੇ 'ਤੇ ਔਰ ਇਹ ਫਕੀਰ ਆਪਣੇ ਬਜ਼ੁਰਗਾਂ ਦੀ ਯਾਦ ਮਨਾਉਂਦਾ ਅਤੇ ਨਵੇਂ ਸ਼ਾਗਿਰਦਾਂ ਨੂੰ ਦੀਖਿਆ ਦਿੰਦਾ ਮੈਂ ਇਹ ਸੋਚ ਲਿਆ ਕਿ ਮੈਂ ਇਸ ਫਕੀਰ ਤੋਂ ਦੀਖਿਆ ਲੈਣੀ ਹੈ ਪਤਾ ਨਹੀਂ ਕੁਦਰਤੀ ਇਲਹਾਮ ਕਿੱਥੋਂ ਹੋਇਆ ਮੈਂ ਆਪਣੇ ਘਰੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਮੈਨੂੰ ਜਮਲੇ ਜੱਟ ਕੋਲੇ ਛੱਡ ਕੇ ਆਓ ਔਰ ਖੱਤਰੀਆਂ ਦੇ ਘਰੇ ਜਮਲੇ ਜੱਟ ਦਾ ਨਾਂ ਐਂ ਆ ਜਾਣਾ ਇੱਕ ਲੜਾਈ ਕਲੇਸ਼ ਵਾਲੀ ਗੱਲ ਸੀ ਫਾਦਰ ਸਾਹਿਬ ਕਹਿੰਦੇ ਵੀ ਤੈਨੂੰ ਬਿਠਾਇਆ ਹੱਟੀ 'ਤੇ ਆਲੂ ਗੰਢੇ ਵੇਚਣ ਵਾਸਤੇ ਤੂੰ ਜਮਲੇ ਜੱਟ ਦਾ ਨਾਂ ਕਿਉਂ ਲੈਂਦਾ ਔਰ ਮਾਤਾ ਕਹਿੰਦੀ ਇਹ ਕਿਸੇ ਮੱਟੀ ਤੋਂ ਲੰਘ ਗਿਆ ਇਹਨੂੰ ਕਸਰ ਹੋ ਗਈ ਓਪਰੀ ਸ਼ਹਿ ਦੀ ਤਾਂ ਜਮਲਾ ਜੱਟ ਕਰਦਾ ਇਹਨੂੰ ਕਿਸੇ ਸਿਆਣੇ ਤੋਂ ਵਿਖਾਈਏ ਜਦੋਂ ਮੈਨੂੰ ਸਿਆਣੇ ਕੋਲੇ ਲਿਜਾਣ ਲੱਗੇ ਨੇੜਲੇ ਪਿੰਡ ਤਾਂ ਮੈਂ ਕਿਹਾ ਇੱਕ ਸਿਆਣਾ ਲੁਧਿਆਣੇ ਰਹਿੰਦਾ ਜਮਲਾ ਜੱਟ ਉਸੇ ਕੋਲੇ ਲੈ ਕੇ ਜਾਓ ਤਾਂ ਮੇਰੇ ਪਿਤਾ ਜੀ ਪਹਿਲੀ ਵਾਰ 1988 'ਚ ਮੈਨੂੰ ਲੁਧਿਆਣੇ ਉਸਤਾਦ ਜੀ ਦੇ ਡੇਰੇ 'ਤੇ ਲੈ ਕੇ ਆਏ ਸੀ ਅਤੇ ਉਦੋਂ ਮੈਂ ਉਹਨਾਂ ਨੂੰ ਸ਼ਾਗਿਰਦ ਉਹਨਾਂ ਦਾ ਬਣਿਆ ਸੀ ਗੁਰੂ ਧਾਰਨ ਕੀਤਾ ਸੀ ਪੱਗ ਦੇ ਕੇ ਅਤੇ ਉਹਨਾਂ ਨੇ ਲੂਣ ਦੀ ਚੂੰਡੀ ਚਟਾਈ ਸੀ ਪੁਰਾਣੀ ਰਸਮ ਉਹਨਾਂ ਦੇ ਗੁਰੂਆਂ ਦੀ ਕਿ ਲੂਣ ਚਟਾਉਂਦੇ ਸੀ ਵੀ ਖਾ ਕੇ ਸ਼ਾਗਿਰਦ ਹਰਾਮ ਨਾ ਕਰੇ ਅਤੇ ਇੱਕ ਤੂੰਬੀ ਦੀ ਤਾਰ ਬਖਸ਼ੀ ਸੀ ਜਿਹੜੀ ਪੁਰਾਣੀ ਤੂੰਬੀ ਉਹਨਾਂ ਦੇ ਹੱਥਾਂ ਦੀ ਮੈਂ ਤੁਹਾਡੇ ਸਾਹਮਣੇ ਔਰ ਇਸ ਤੂੰਬੀ ਨੂੰ ਮੈਂ ਫੜ ਕੇ ਗਾਉਣ ਲੱਗ ਗਿਆ ਸਕੂਲ ਦੇ ਵਿੱਚ ਜਦੋਂ ਮੈਂ ਬਾਲ ਸਭਾ 'ਚ ਗਾ ਰਿਹਾ ਸੀ ਤਾਂ ਸਾਰੇ ਲੋਕ ਹੈਰਾਨ ਸਨ ਅਤੇ ਨਾਲ ਨਾਲ ਮੈਨੂੰ ਪਾਠ ਕਰਨ ਦਾ ਸ਼ੌਕ ਪੈਦਾ ਹੋ ਗਿਆ ਜਦੋਂ ਮੈਂ ਪਾਠ ਕਰਨ ਜਾਂਦਾ ਸੀ ਤਾਂ ਉੱਥੇ ਪਾਠੀ ਕਹਿ ਦਿੰਦੇ ਵੀ ਉਸਤਾਦ ਜੀ ਦਾ ਚੇਲਾ ਮਿੰਨੀ ਬਾਬਾ ਇਹ ਤੋਂ ਸੁਣੋ ਅਤੇ ਮੈਂ ਉੱਥੇ ਗਾਉਂਦਾ ਸਤਿਗੁਰੂ ਨਾਨਕ ਆ ਜਾ ਅਤੇ ਕੁਛ ਰੁਪਈਏ ਮੈਨੂੰ ਲੋਕ ਦੇ ਦਿੰਦੇ ਸੀ 125 ਮੈਨੂੰ ਰੌਲ ਲਾਈ ਦਾ ਮਿਲ ਜਾਂਦਾ ਸੀ ਮੈਨੂੰ 500-700 ਬਣ ਜਾਂਦਾ ਦੂਜੇ ਪਾਠੀ ਲੂਸ ਦੇ ਵੀ ਇਹ ਤਾਂ ਉੱਧਰੋਂ ਵੀ ਲੈ ਗਿਆ ਉੱਧਰੋਂ ਵੀ ਸਾਨੂੰ ਸਾਰਾ 125 ਮਿਲ ਗਿਆ ਜਦੋਂ ਮੈਂ ਘਰੇ ਆਉਂਦਾ ਮੈਂ ਬਾਪੂ ਨੂੰ ਕਹਿੰਦਾ ਵੀ ਮੈਂ ਤਾਂ 500 ਬਣਾ ਲਿਆ ਬਾਪੂ ਤੈਂ 125 ਬਣਾਇਆ ਬਾਪੂ ਕਹਿੰਦਾ ਚੁੱਪ ਮੈਂ ਕਿਹਾ ਉਦੋਂ ਲੜਦਾ ਸੀ ਵੀ ਤੂੰ ਖੱਤਰੀਆਂ ਦਾ ਮੁੰਡਾ ਮਰਾਸੀਆਂ ਵਾਲੇ ਕੰਮ ਬਾਪੂ ਕਹਿੰਦਾ ਚੁੱਪ ਕਰਕੇ ਦੱਬੀ ਜਾ ਲੈ ਸੂਤ ਆਊ ਕੰਮ ਪਰ ਮੈਂ ਉਸ ਤੂੰਬੀ ਨੂੰ ਫੜ ਕੇ ਮੁੜ ਕੇ ਨਹੀਂ ਛੋੜਿਆ ਉਸ ਫਕੀਰ ਦਾ ਪੱਲਾ 1991 'ਚ ਫਕੀਰ ਇਸ ਫਾਨੀ ਸੰਸਾਰ ਤੋਂ ਰੁਖਸਤ ਹੋ ਗਿਆ ਪਰ ਮੈਂ ਤੂੰਬੀ ਨਹੀਂ ਛੋੜੀ ਔਰ ਨਾ ਹੀ ਕਲਮ ਛੋੜੀ ਅਤੇ ਮੈਂ ਗਾਉਂਦਾ ਹੁੰਦਾ ਮੈਂ ਹਾਸ਼ਮ ਦੀ ਸੱਸੀ ਦੇ ਬੋਲ ਸੁਣਾਉਣਾ ਉਸ ਤੋਂ ਬਾਅਦ ਥੋੜ੍ਹੀ ਜਿਹੀ ਗੱਲ ਕਰਕੇ ਫਿਰ ਇਜਾਜ਼ਤ ਲਊਂਗਾ ਹਰੇਕ ਦਾ ਮੈਂ ਧੰਨਵਾਦ ਨਹੀਂ ਕਰ ਸਕਦਾ ਸਾਡੇ ਭੈਣ ਜੀ ਆਸ਼ਾ ਜੀ ਦੁਨੀਆਂ 'ਚ ਕੋਈ ਆਸਾਨੀ ਨਹੀਂ ਹੈ ਮੇਰੇ ਵੀਰ ਜੀ ਬੈਠੇ ਨੇ ਡਾਕਟਰ ਮੁਕੰਦ ਸਿੰਘ ਸੰਧੂ ਸੁਖਣਵਾਲਾ ਤੋਂ ਡਾਕਟਰ ਅਟਵਾਲ ਜੀ ਟਵਾਣਾ ਜੀ ਸਾਰੇ ਤੁਸੀਂ ਵਧਾਈ ਦੇ ਪਾਤਰ ਹੋ ਗੁਰੂ ਮੇਲ ਸਿੱਧੂ ਜੀ ਵਿਦਵਾਨ ਲਿਖਾਰੀ ਅਤੇ ਮੈਂ ਹਾਸ਼ਮ ਦੀ ਸੱਸੀ ਦੇ ਕੁਝ ਬੋਲ ਸਾਂਝੇ ਕਰਦਾ ਕੋਠੇ ਚੜ੍ਹ ਕੇ ਵੇਖਾਂ
ਜਦੋਂ ਮੈਂ ਗਾਉਂਦਾ ਸੀ ਤਾਂ ਘਰਦਿਆਂ ਨੂੰ ਲੋਕ ਵਧਾਈਆਂ ਦਿੰਦੇ ਸੀ। ਜਦੋਂ ਉਸਤਾਦ ਜੀ 1991 'ਚ ਇਸ ਫਾਨੀ ਸੰਸਾਰ ਤੋਂ ਚਲੇ ਗਏ ਤਾਂ ਮੈਂ ਦੇਖਿਆ ਕਿ ਇਸ ਫਕੀਰ ਦੇ, ਇਸ ਫਕਰ ਦੇ ਅਣਗੌਲੇ ਮਸਤ ਚੇਲੇ ਆ, ਉਹਨਾਂ ਬਾਰੇ ਕਿਸੇ ਨੇ ਲਿਖਿਆ। ਤਾਂ ਮੈਂ ਪਿੰਡ ਪਿੰਡ ਜਾ ਕੇ ਆ ਵੀਰ ਜੀ ਮਿਲੇ ਨੇ, ਗੁਰਾਇਆ ਸਾਹਿਬ, ਇਹਨਾਂ ਨਾਲ ਯਾਦਾਂ ਸਾਂਝੀਆਂ ਕਰ ਰਿਹਾ ਸੀ। ਗੁਰਦਾਸਪੁਰ ਦੇ ਪਿੰਡ ਪਿੰਡ ਜਾ ਕੇ, ਅੰਮ੍ਰਿਤਸਰ ਦੇ, ਲੁਧਿਆਣੇ ਦੇ, ਛੋਟੀ ਉਮਰੇ ਹੋਏ ਪਰਦੇਸੀ ਨਹੀਂ ਜਿੰਦੇ, ਹੱਥ ਵਿੱਚ ਖੂੰਡੀ ਅਤੇ ਮੋਢੇ ਖੇਸੀ ਨਹੀਂ ਜਿੰਦੇ ਵਾਲੀ ਗੱਲ ਸੀ ਕਿ ਮੈਂ ਇੱਕ ਇੱਕ ਸ਼ਾਗਿਰਦ ਨੂੰ ਢੂੰਡਦਾ ਸੀ। ਉਹਨਾਂ ਦੇ ਉੱਤੇ ਮੈਂ ਲੇਖ ਲਿਖੇ ਔਰ ਕਿਤਾਬ ਬਣਾਈ, ਪਹਿਲੀ ਤੂੰਬੀ ਦੇ ਵਾਰਸ 1994 ਦੇ ਵਿੱਚ, ਜਿਹੜੀ ਸਾਬਕਾ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਹੋਰਾਂ ਨੇ ਰਿਲੀਜ਼ ਕੀਤੀ। ਉਦੋਂ ਬਾਅਦ, ਉਸ ਕਿਤਾਬ ਤੋਂ ਬਾਅਦ ਉਸਤਾਦ ਜੀ ਦੀ ਜੀਵਨ ਕਹਾਣੀ ਲਿਖੀ ਹੈ ਅਮਰ ਆਵਾਜ਼, 1997 ਵਿੱਚ ਛਪੀ, ਔਰ ਉਹ ਇਸ ਕਿਤਾਬ ਦੇ 4 ਐਡੀਸ਼ਨ ਛਪ ਕੇ ਵਿਕ ਚੁੱਕੇ ਆ, ਔਰ ਯੂਨੀਵਰਸਿਟੀਆਂ ਤੱਕ ਉਸ ਕਿਤਾਬ ਦੀ ਚਰਚਾ ਹੋਈ। ਇੱਥੋਂ ਮੇਰਾ ਕਿਤਾਬਾਂ ਲਿਖਣ ਦਾ ਸਫ਼ਰ ਸ਼ੁਰੂ ਹੁੰਦਾ ਅਤੇ ਮੈਂ 26 ਸਾਲ ਦੀ ਉਮਰ 'ਚ 26 ਕਿਤਾਬਾਂ ਇਹ ਤਾਂ ਲਿਖ ਦਿੱਤੀਆਂ ਕਿ ਉਸਤਾਦ ਜੀ ਦੀ ਮੇਰੇ 'ਤੇ ਮਿਹਰ ਹੋਈ, ਨਜ਼ਰ ਹੋਈ, ਕਰਮ ਹੋਇਆ, ਆਸ਼ੀਰਵਾਦ ਐਸਾ। ਮੈਨੂੰ ਯਾਦ ਹੈ ਜਦੋਂ ਮੈਂ ਸ਼ਾਗਿਰਦ ਬਣਿਆ ਸੀ ਤਾਂ ਉਹਨਾਂ ਕਿਹਾ ਕਿੰਨਵੀਂ 'ਚ ਪੜ੍ਹਦਾ, ਮੈਂ ਕਿਹਾ 7ਵੀਂ 'ਚ। ਉਹ ਕਹਿੰਦੇ ਹੋਰ ਪੜ੍ਹੀ ਚੱਲ, ਇੱਥੇ ਗਾਉਣ ਵਾਲਿਆਂ ਦੀ ਥੋੜ੍ਹ ਹੈ। ਮੈਂ ਕਿਹਾ ਜੀ ਨਹੀਂ, ਮੈਂ ਤਾਂ ਤੁਹਾਡਾ ਸ਼ਾਗਿਰਦ ਬਣਨਾ, ਮੈਨੂੰ ਧੱਕਾ ਨਾ ਦਿਓ। ਤਾਂ ਉਹਨਾਂ ਨੇ ਆਸ਼ੀਰਵਾਦ ਦਿੱਤਾ ਸੀ, ਮੇਰੀ ਯਾਦ ਵਿੱਚ ਸਾਂਭਿਆ ਹੋਇਆ। ਉਸ ਆਸ਼ੀਰਵਾਦ ਦਾ ਵਰੋਸ ਆਇਆ ਮੈਂ ਇੱਥੋਂ ਤੱਕ ਤੁਹਾਡੇ ਕੋਲ ਪੁੱਜਿਆ। ਔਰ ਮੈਨੂੰ ਇੰਡੀਆ ਦੇ ਵਿੱਚ, ਜਦੋਂ ਮੈਂ ਅਮੈਰੀਕਾ ਅੰਬੈਸੀ ਤੋਂ ਵੀਜ਼ਾ ਲੈਣ ਗਿਆ ਕਿ ਮੈਂ ਉਸਤਾਦ ਜੀ ਦੇ ਦਿਨ 'ਤੇ ਜਾਣਾ ਕੈਲੀਫੋਰਨੀਆ, ਤਾਂ ਇੰਡੀਅਨ ਕੌਂਸਲੇਟ ਨੇ ਮੇਰੀ ਬਿਨਾਂ ਕੋਈ ਗੱਲ ਸੁਣੇ ਦੇਖਿਆ ਵੀ ਛੋਟਾ ਜਿਹਾ ਮੁੰਡਾ ਉੱਥੇ ਰਹਿ ਜਾਊਗਾ ਜਿਵੇਂ ਹੋਰ ਲੋਕ ਰਹਿ ਜਾਂਦੇ ਆ। ਉਹਨੇ ਮੈਨੂੰ ਕਿਹਾ ਨਹੀਂ, ਤੁਹਾਨੂੰ ਅਸੀਂ ਵੀਜ਼ਾ ਨਹੀਂ ਦੇ ਸਕਦੇ। ਔਰ ਮੈਂ ਬੜਾ ਪਰੇਸ਼ਾਨ ਹੋਇਆ, ਕੈਨੇਡਾ ਦਾ ਵੀਜ਼ਾ ਮੇਰੇ ਕੋਲ ਸੀ, ਮੈਂ ਕੈਨੇਡਾ ਪਹੁੰਚਿਆ, ਔਰ ਮਨ 'ਚ ਤਾਂਘ ਸੀ, ਇੱਛਾ ਸੀ ਔਰ ਹਸਰਤ ਸੀ, ਜਿਹੜੀ ਉਸਤਾਦ ਜੀ ਦੀ ਅਪਾਰ ਕਿਰਪਾ ਨੇ ਪੂਰੀ ਕੀਤੀ ਕਿ ਹੈਰੀ ਗਿੱਲ ਹੋਰਾਂ ਨੇ MPਾਂ ਨੂੰ ਕਹਾ ਕੇ ਜਦੋਂ ਮੈਂ ਉੱਥੇ ਵੀਜ਼ਾ ਲੈਣ ਗਿਆ ਤਾਂ ਗੋਰਾ ਅਫਸਰ ਖੁਸ਼ ਹੋ ਗਿਆ ਕਿ ਤੁਸੀਂ ਛੋਟੀ ਉਮਰ 'ਚ ਐਡੀਆਂ ਪ੍ਰਾਪਤੀਆਂ ਕੀਤੀਆਂ, ਅਤੇ ਮੈਨੂੰ ਉਹਨਾਂ ਨੇ ਵੀਜ਼ਾ ਦੇ ਦਿੱਤਾ। ਔਰ ਮੇਰੇ ਪਾਸਪੋਰਟ ਦੇ ਉੱਤੇ ਉਸਤਾਦ ਜੀ ਦਾ ਨਾਮ ਲਿਖਿਆ ਹੋਇਆ, ਉਸਤਾਦ ਲਾਲ ਚੰਦ ਯਮਲਾ ਯਾਦਗਾਰੀ ਫਾਊਂਡੇਸ਼ਨ, ਔਰ ਇਹ ਮੇਰੀ ਜਾਇਦਾਦ, ਮੇਰੀ ਸਭ ਤੋਂ ਵੱਡੀ ਪ੍ਰਾਪਤੀ ਆ। ਇਹ ਪ੍ਰਾਪਤੀ ਮੈਂ ਕਦੇ ਭੁੱਲ ਨਹੀਂ ਸਕਦਾ, ਔਰ ਬਹੁਤੀਆਂ ਗੱਲਾਂ ਮੈਂ ਨਹੀਂ ਕਰਦਾ ਕਿਉਂਕਿ ਬਾਬਾ ਬੋਲਦਾ ਰਾਹੀਂ ਤੁਸੀਂ ਸਾਰੇ ਮੈਨੂੰ ਬਰਦਾਸ਼ਤ ਕਰਦੇ ਰਹਿੰਦੇ ਹੋ, ਭੈਣ ਆਸ਼ਾ ਸ਼ਰਮਾ ਹੋਰਾਂ ਨੇ ਦੱਸ ਦਿੱਤਾ, ਅਤੇ ਇਸ ਕਰਕੇ ਮੈਂ ਤੁਹਾਡੇ ਤੋਂ ਖਿਮਾ ਚਾਹੁੰਦਾ ਅਤੇ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ। ਅਤੇ ਗੁਰਾਇਆ ਸਾਹਿਬ ਹੁਕਮ ਕਰ ਗਿਆ ਵੀ ਪੂਰਨ ਦੇ ਕੁਝ ਬੋਲ ਸਾਂਝੇ ਕਰਾਂਗਾ।
के देवा में तोर भेदिया कूट के बन लावा मुस्का ਮੇਰੀਆਂ ਪਿਛਲੀਆਂ ਸ਼ਮਾਈਆਂ ਤਾਰ ਕਰਦੇ ਕਿਸੇ ਮਹਿਮਾਨ ਨੂੰ।